सब तो पहला मैं माननीय मुख्यमंत्री साहब का धन्यवाद करदा जिन्होंने मैं आज इस प्लेटफॉर्म पर बोलने का मौका दिता। आशा जी साडे AICC सैकटरी ते पंजाब दे इंचार्ज सूबे दे प्रधान सुनील जाखड़ साहब लोक सभा दे विच पंजाब दी आवाज़ नूं रखण वाले महाराणी साहिबा डिंपा जी मनीष जी औजला साहब कैबिनेट दे सारे कोलीग्स MLA साहिबान ते ओ प्रेस दे साथी जिहड़े हमेशा अपनी कलम दी ताकत दे तहत सरकार दी हौसला अफजाई करन वास्ते सरकारां नूं मजबूत करदे हैं सरकारां नूं हौसला दिंदे हैं कि आने वाले समय च पंजाब दी तरक्की वास्ते होर काम हो सके। अज मैं तुहानूं सिक्ख्या ते इंफ्रास्ट्रक्चर दे बारे जो साडी सरकार दी पिछले 3 साल दी कारगुजारी रही है उस दे बारे थोड़े नाल गल सांझ करांगा। तुसीं सारे जाणदे हो कि 2017 च जदों सरकार पंजाब दे विच स्थापित हुई और माननीय मुख्यमंत्री जी का और कांग्रेस पार्टी की सरकार का एक ही टीचा सी कि असी सिक्ख्या के खेत्र नूं वड्डे पैमाने ते उपर चक सकीए क्योंकि उत्थे साडे पंजाब दे बच्चों का भविख जुड़े और उस दे नाल ही पंजाब का भविख जुड़े। प्री प्राइमरी एजुकेशन की गल आई वड्डा कदम अरुणा जी उस वेले वजीर सन वड्डा कदम सरकार ने चक्या कि जेडे साडे पंजाब दे 3 साल तो लैके 6 साल के बच्चे उन्हां नूं प्री प्राइमरी एजुकेशन दिती जावे और उन्हां दा जिहड़ा बेस है उन्हूं मजबूत किया जाए। और पिछले वक्त की हो रहा सी 60-70 हज़ार बच्चे सरकारी स्कूलों चों एग्जिट कर रहे थे और ये गल्लां ने सानूं मौका दिता। 2 साल सरकार ने लगातार मेहनत की, सोनी साहब ने इस महकमे की पिछले समय च अगवाई की, सरकार नूं मौका दिता, असी पिछले साल इस एनरोलमेंट नूं वधा सके पराणी नूं रोक सके ते 1,35,000 तो लैके 40,000 बच्चों की असी एनरोलमेंट कर सके। जिथे तक प्री प्राइमरी क्लासिस की गल सी 2.5 लाख बच्चा पंजाब के सरकारी स्कूलों में प्री प्राइमरी क्लासा के रूप में आया और कल्ले इत्थे तक रुकिया नहीं, नवंबर 2019 तो इस एनरोलमेंट ड्राइव नूं होर तवज्जो दे सकीए, होर बच्चों नूं असी प्री प्राइमरी नैटवर्क लैके आ सकीए, उस दे विच सरकार ने सख्त कदम लिखे। मैनीफेस्टो जिस तरह मुख्यमंत्री साहब ने दस्सिया कि हमेशा कांग्रेस अध्यक्ष अपने मैनीफेस्टो नूं पॉइंट वाइज मॉनिटर करदे कि सरकारां ने इत्थे किन्नियां किन्नियां कामयाबियां हासिल कीतियां ते किस किस गल दे विच कमी रही है। और मैं दसना चाहुंदा 2700 नवें एजुकेशन दे जिहड़े एडमिनिस्ट्रेटर सी उन्हां दीआं वख-वख पोस्टां सरकार ने पिछले 2 साल दे विच भरियां, चाहे वह प्रिंसीपल कार्डर सी, चाहे हैड टीचर सी, चाहे BPO सी, चाहे सेंटर हैड टीचर सी, और ये सारिया नियुक्तियां चाहे PPSC दे राही हुई इस करके हुई कि अगर असी एजुकेशन एडमिनिस्ट्रेटर्स दे काडर नूं मजबूती दे नाल भरांगे, चंगे लोगों मैरिट वाले बच्चों नूं भर के इत्थे लैके आवांगे, नौजवान बच्चे जिहड़े 32 साल तो 35 साल की उम्र तक दे सी ज़्यादा उस बच्चों नूं मौका मिलिया, अज उस काडर नूं असी इंडियन स्कूल ऑफ बिजनेस दे विच ट्रेनिंग दे रहे हैं बिकॉज दे आर द लीडर्स ऑफ देयर रिस्पेक्टिव इंस्टीट्यूशन वेयर दे हैव टू गो एंड परफॉर्म। सो ये गल्लां दे नाल साडी एनरोलमेंट दे विच भी वाधा होया और इस गल दे नाल साडे पंजाब दे सिख्या जिहड़े सरकारी स्कूलों च उहदे म्यार नूं उपर चक्कण दी गल भी होई और यही एक कारण सी जदों असीं सरकारी स्कूलों दे प्राइवेट स्कूलों नाल आंकड़ियां दा असीं पैमाना करदे हां, रिजल्ट्स नूं असीं मेजर करदे हां, तां मैं तुहानूं इह जरूर दसना चाहुंदा कि 10वीं कक्षा दे जिहड़े बोर्ड दे एग्जाम्स हुंदे हैं ते साडे पिछले साल जिहड़े बोर्ड दे रिजल्ट आए उस 9.5% प्राइवेट स्कूल नालों इजाफा होया, साडे सरकारी स्कूलों के बच्चे उत्थे वध परफॉर्म कर सके। और जे 12वीं की गल करिए उत्थे अप्रोक्सीमेटली 4.45 अंदाजन 4.5% सानू उत्थे इजाफा मिलिया। और इस तों अलावा बहुत सारे बच्चे महाराणी साहिबा दे नाल, मैं 25 जनवरी नूं पटियाले दे एक स्कूल दे विच गया जिथे एक लड़की सी नितिका अरोड़ा, इसे तरीके नाल एक लड़की सी रुपिंदर कौर, नौजवान बच्चा सी शिव कुमार फतेहगढ़ साहब दा, जिहड़े बच्चों ने CBSE ते ICSE बोर्ड्स नूं छड्ड के पंजाब स्कूल एजुकेशन बोर्ड नूं ज्वाइन किया, पंजाब के सरकारी स्कूलों में ज्वाइन किया, एक ही टीचा रखे क्योंकि उत्थे चाहे साइंस ग्रुप की एजुकेशन की गल आती है,
ਚਾਹੇ ਕਾਮਰਸ ਦੇ ਗਰੁੱਪ ਦੀ ਐਜੂਕੇਸ਼ਨ ਦੀ ਗੱਲ ਆਉਂਦੀ ਹੈ, ਦੇ ਆਰ ਗੈਟਿੰਗ ਬੈਟਰ ਐਜੂਕੇਸ਼ਨ, ਦੈਟਸ ਵਾਈ ਚਿਲਡਰਨ ਹੂ ਵਰ ਅਰਲੀਅਰ ਸਟੱਡਿੰਗ ਅੰਡਰ ਦਾ ਸੀ ਬੀ ਐੱਸ ਈ ਐਂਡ ਆਈ ਸੀ ਐੱਸ ਈ ਬੋਰਡ ਇਨ ਪ੍ਰਾਈਵੇਟ ਸਕੂਲਸ, ਦੇ ਹੈਵ ਸਟਾਰਟਿਡ ਕਮਿੰਗ ਟੂ ਦਾ ਗਵਰਨਮੈਂਟ ਸਕੂਲ। ਸੋ ਆਈ ਥਿੰਕ ਇਹ ਸਾਡੀ ਸਰਕਾਰ ਵਾਸਤੇ ਇੱਕ ਬਹੁਤ ਮਜ਼ਬੂਤ ਕਦਮ ਹੈ। ਸਮਾਰਟ ਸਕੂਲ ਪੋਲਿਸੀ ਇੱਕ ਬੜੀ ਅਹਿਮ ਗੱਲ ਚੱਲੀ। ਕਈ ਵਾਰੀ ਸਾਡੇ ਵਿਰੋਧੀਆਂ ਨੇ ਸਮਾਰਟ ਸਕੂਲਾਂ ਦੇ ਉੱਪਰ ਟਿੱਪਣੀਆਂ ਵੀ ਕੀਤੀਆਂ, ਪਰ ਮੈਂ ਇਹ ਦੱਸਣਾ ਚਾਹੁੰਦਾ, ਖਾਸ ਤੌਰ 'ਤੇ ਆਂਕੜੇ, ਜਦੋਂ ਅਸੀਂ ਦਿੱਲੀ ਦੀ ਗੱਲ ਕਰਦੇ ਹਾਂ, ਉੱਥੇ 900 ਸਕੂਲ ਹੈ ਪੂਰੇ ਦਿੱਲੀ ਦੇ ਵਿੱਚ, ਅਤੇ ਸ਼ਾਇਦ ਉੱਥੋਂ 300-400 ਸਕੂਲ ਸਮਾਰਟ ਸਕੂਲ ਬਣ ਗਿਆ ਹੋਣ। ਜੇ ਪੰਜਾਬ ਦੀ ਗੱਲ ਕਰੀਏ, ਪੂਰੇ 19,000 ਸਕੂਲ ਹੈ, ਅਤੇ 19,000 ਸਕੂਲਾਂ 'ਚੋਂ 5,500 ਸਕੂਲਾਂ ਨੂੰ ਅਸੀਂ ਸਮਾਰਟ ਸਕੂਲ ਅਤੇ ਸਮਾਰਟ ਕਲਾਸਰੂਮ ਦੇ ਤਹਿਤ ਕਨਵਰਟ ਕਰ ਸਕੇ ਪਿਛਲੇ 2 ਸਾਲਾਂ ਦੇ ਵਿੱਚ, ਚਾਹੇ ਉਹ ਸਰਕਾਰ ਦੀ ਕੰਟਰੀਬਿਊਸ਼ਨ ਨਾਲ ਹੋਏ, ਕਿਤੇ NRIs ਦੀ ਕੰਟਰੀਬਿਊਸ਼ਨ ਨਾਲ ਹੋਏ, ਕਿਤੇ NGOs ਦੀ ਕੰਟਰੀਬਿਊਸ਼ਨ ਨਾਲ ਹੋਏ, ਕਿਤੇ ਕਿਸ ਜਗ੍ਹਾ ਦੇ ਉੱਪਰ ਸਾਡੀ ਸਮਾਜ ਸੇਵੀ ਜਥੇਬੰਦੀਆਂ ਦੇ ਤਹਿਤ ਹੋਇਆ, ਔਰ ਇੱਕ ਚੰਗੀ ਅਸੀਂ ਪੋਲਿਸੀ ਲੈ ਕੇ ਆਏ ਹਾਂ। ਉਸ ਪੋਲਿਸੀ ਦੇ ਤਹਿਤ ਜਿਹੜੇ ਲੋਕ ਆ ਕੇ ਪੈਸਾ ਖਰਚ ਕਰਦੇ ਹਾਂ ਬਿਲਡਿੰਗ ਇਨਫਰਾਸਟ੍ਰਕਚਰ ਨੂੰ ਆਪਗ੍ਰੇਡ ਕਰਨ ਵਾਸਤੇ, ਤਾਂ ਅਸੀਂ ਇੱਕ ਬਲੋਕ ਸਕੂਲ ਦਾ ਕਿਸੇ ਵੀ ਸਮਾਜ ਸੇਵੀ ਬਜ਼ੁਰਗ ਦੇ ਨਾਮ 'ਤੇ ਕਰਨ ਵਾਸਤੇ ਪ੍ਰਵਾਨਗੀ ਦਿੰਦੇ ਹਾਂ, ਜਿਹਦਾ ਪਿਛੋਕੜ ਚੰਗਾ ਹੋਵੇਗਾ। ਇਹ ਇਸ ਕਰਕੇ ਕੀਤਾ ਗਿਆ ਤਾਂ ਕਿ ਮੋਰ ਐਂਡ ਮੋਰ ਪੀਪਲ ਸ਼ੁੱਡ ਕਮ ਐਂਡ ਪਾਰਟੀਸਪੇਟ, ਅਤੇ ਸਾਡੇ ਬਹੁਤ ਸਾਰੇ ਲੋਕਾਂ ਦੇ ਮਨ ਦੇ ਵਿੱਚ ਕਈ ਵਾਰੀ ਆਪਣੇ ਸਕੂਲਾਂ ਦੇ ਨਾਲ ਇੱਕ ਪਿਆਰ ਹੁੰਦਾ, ਅੱਜ ਭਾਵੇਂ ਅਸੀਂ ਕੈਨੇਡਾ, ਅਮਰੀਕਾ, ਸਿੰਗਾਪੁਰ ਕਈ ਜਗ੍ਹਾ 'ਤੇ ਲੋਕ ਚਲੇ ਗਏ, ਪਰ ਜਦੋਂ ਪਿੰਡ ਦੀ ਗੱਲ ਆਉਂਦੀ ਹੈ ਜਾਂ ਪਿੰਡ ਦੇ ਸਕੂਲ ਦੀ ਗੱਲ ਆਉਂਦੀ ਹੈ, ਉਸ ਤਰ੍ਹਾਂ ਹਮੇਸ਼ਾ ਅਸੀਂ ਸਾਡਾ ਇੱਕ ਕਨੈਕਟੀਵਿਟੀ ਹੁੰਦੀ, ਔਰ ਸਾਡਾ ਜੀ ਕਰਦਾ ਕਿ ਅਸੀਂ ਆਪਣੇ ਪਿੰਡ ਦੇ ਸਕੂਲ ਨੂੰ ਅਪਗ੍ਰੇਡ ਕਰਨ ਵਾਸਤੇ, ਉਸ ਦੇ ਵਿੱਚ ਬੱਚਿਆਂ ਨੂੰ ਬੈਟਰ ਐਜੂਕੇਸ਼ਨ ਦੇਣ ਵਾਸਤੇ ਅਸੀਂ ਕੋਈ ਸਹਿਯੋਗ ਕਰੀਏ। ਸੋ ਆਈ ਥਿੰਕ ਸਮਾਰਟ ਸਕੂਲ ਪੋਲਿਸੀ ਜਿਹੜੀ ਸਾਡੇ ਪੰਜਾਬ ਦੇ ਵਿੱਚ ਹੋਈ, ਇੱਕ ਬੜਾ ਇਤਿਹਾਸਕ ਕਦਮ ਸੀ। ਔਰ ਤੁਹਾਨੂੰ ਸਾਰਿਆਂ ਨੂੰ ਇਹ ਵੀ ਪਤਾ, ਜਿਹੜੀ ਗੱਲ ਨੂੰ ਮੈਂ ਬੜੇ ਜ਼ੋਰ ਨਾਲ ਰੱਖਣਾ ਚਾਹੁੰਦਾ, ਕਿ ਟੀਚਰ ਟ੍ਰਾਂਸਫਰ ਪੋਲਿਸੀ ਅਸੀਂ ਪੰਜਾਬ ਵਿੱਚ ਇੰਪਲੀਮੈਂਟ ਕੀਤੀ, ਪਿਛਲੇ ਸਾਲ ਇੰਪਲੀਮੈਂਟ ਕੀਤੀ, ਜਦੋਂ ਸਰਕਾਰ ਦੇ ਹਲੇ 2 ਸਾਲ ਵੀ ਪੂਰੇ ਨਹੀਂ ਹੋਏ ਸੀ, ਔਰ ਉਸ ਤੋਂ ਪਹਿਲਾਂ ਇਸ ਦੇ ਉੱਪਰ ਸਰਕਾਰ ਨੇ ਜ਼ੋਰਦਾਰ ਤਰੀਕੇ ਨਾਲ ਕਦਮ ਚੱਕਿਆ, ਇਹਦੇ ਉੱਪਰ ਬਹੁਤ ਮਿਹਨਤ ਨਾਲ ਕੰਮ ਕੀਤਾ, ਚਾਹੇ ਉਹ ਸੋਨੀ ਸਾਹਿਬ ਦੀ ਮਿਹਨਤ ਸੀ, ਚਾਹੇ ਉਹ ਮੈਡਮ ਅਰੁਣਾ ਜੀ ਦੀ ਮਿਹਨਤ ਸੀ, ਅਤੇ ਉਸ ਤੋਂ ਬਾਅਦ ਮੈਨੂੰ ਇਸ ਮਹਿਕਮੇ ਦੀ ਜ਼ਿੰਮੇਵਾਰੀ ਮਿਲੀ। ਇੱਕੋ ਹੀ ਕੋਸ਼ਿਸ਼ ਸੀ ਕਿ ਜਿਹੜੀ ਇਹ ਇੰਡਸਟਰੀ ਹੈ, ਜਿਹੜੀ ਬਹੁਤ ਸਾਰੇ, ਕਿਉਂਕਿ ਜਿਹੜੇ ਟੀਚਰਸ ਹੈ, ਅਧਿਆਪਕ ਹੈ, ਇਹ ਸਾਡੇ ਸਾਰੇ ਐਜੂਕੇਸ਼ਨ ਸਿਸਟਮ ਦੀ ਬੈਕਬੋਨ ਹੈ, ਜਦ ਤੱਕ ਅਸੀਂ ਇਹਨਾਂ ਦੀ ਇੱਜ਼ਤ ਨਹੀਂ ਕਰ ਸਕਾਂਗੇ, ਜਦ ਤੱਕ ਅਸੀਂ ਇਹਨਾਂ ਨੂੰ ਇਹਨਾਂ ਦਾ ਡਿਊ ਨਹੀਂ ਦੇ ਸਕਾਂਗੇ, ਉਦੋਂ ਤੱਕ ਅਸੀਂ ਜਸਟਿਸ ਨਹੀਂ ਕਰਾਂਗੇ। ਔਰ ਮੈਂ ਇਹ ਬੜੇ ਸਟਰੋਂਗਲੀ ਫੀਲ ਕਰਦਾ ਕਿ ਜਿਹੜੇ ਇਹ ਟੀਚਰ ਟ੍ਰਾਂਸਫਰ ਪੋਲਿਸੀ ਸਾਡੇ ਪੰਜਾਬ ਵਿੱਚ ਪਿਛਲੇ ਸਾਲ ਇੰਪਲੀਮੈਂਟ ਹੋਈ, 1 ਮਹੀਨੇ ਦੇ ਅੰਦਰ 7500 ਟ੍ਰਾਂਸਫਰਸ ਹੋਈਆਂ, ਔਨਲਾਈਨ ਹੋਈਆਂ, ਕਿਸੇ ਟੀਚਰ ਨੂੰ ਕਿਸੇ ਕੋਲ ਜਾਣ ਦੀ ਲੋੜ ਨਹੀਂ ਪਈ, ਕਿਸੇ ਸਾਥੀ ਨੂੰ ਕੋਈ ਜਗ੍ਹਾ ਕਿਸੇ ਜਗ੍ਹਾ 'ਤੇ ਜਾ ਕੇ ਕਿਸੇ ਗੱਲ ਕੋਲ ਜਾ ਕੇ ਰੱਖਣ ਦੀ ਲੋੜ ਨਹੀਂ ਪਈ। ਦੂਜੇ ਤਰੀਕੇ ਨਾਲੋਂ 3 ਗੁਣਾ ਵੱਧ ਟ੍ਰਾਂਸਫਰਸ ਹੋਈਆਂ, ਜੇ ਪਹਿਲਾਂ 2500 ਲੋਕ ਟ੍ਰਾਂਸਫਰ ਹੁੰਦੇ ਸੀ ਇੱਕ ਸੀਜ਼ਨ ਦੇ ਵਿੱਚ, ਇਸ 1 ਮਹੀਨੇ ਦੇ ਵਿੱਚ 7500 ਲੋਕਾਂ ਨੂੰ, ਟੀਚਰਸ ਨੂੰ ਆਪਣੀ ਆਪਣੀ ਪਲੇਸ ਆਫ ਪੋਸਟਿੰਗ 'ਤੇ ਜਾਣ ਦਾ ਮੌਕਾ ਮਿਲਿਆ, ਜਿਸ ਦੇ ਨਾਲ ਮੈਂ ਸਮਝਦਾ ਜਿਹੜੀ ਟੀਚਰ ਦੀ ਪਰਫੋਰਮੈਂਸ ਹੈ, ਉਹਦੀ ਪਰਫੋਰਮੈਂਸ ਬੱਚਿਆਂ ਦੇ ਰਿਜ਼ਲਟ ਦੇ ਨਾਲ ਕਨੈਕਟ ਕਰਕੇ ਉਸ ਟੀਚਰ ਨੂੰ ਅਸੀਂ ਪਰਫੋਰਮੈਂਸ ਦੇ ਆਧਾਰ 'ਤੇ ਬਦਲਣ ਦਾ ਅਸੀਂ ਜੋ ਪੋਲਿਸੀ ਬਣਾਈ ਹੈ, ਇਹ ਪੰਜਾਬ ਦੇ ਵਿੱਚ ਪਹਿਲਾ ਸੂਬਾ ਹੈ ਪੰਜਾਬ ਜਿੱਥੇ ਟੀਚਰ ਦੀ ਪਰਫੋਰਮੈਂਸ ਨੂੰ ਕਨੈਕਟ ਕਰਤਾ ਉਹਦੀ ਟ੍ਰਾਂਸਫਰ ਨਾਲ, ਅਤੇ ਉਹਨੂੰ ਔਨਲਾਈਨ ਟੀਚਰ ਟ੍ਰਾਂਸਫਰ ਪੋਲਿਸੀ ਦੇ ਕੇ ਅਸੀਂ ਪੰਜਾਬ 'ਚ ਲੈ ਕੇ ਆਏ ਹਾਂ। ਸੋ ਆਪਣੇ ਆਪ ਵਿੱਚ ਇਹ ਮੀਲ ਪੱਥਰ ਮੈਂ ਆਪਣੇ ਸਾਰੇ ਕੈਬਨਿਟ ਦੇ ਕੁਲੀਗਸ ਦਾ, MLA ਸਾਹਿਬਾਨਾਂ ਦਾ, ਸਭ ਦਾ ਧੰਨਵਾਦ ਇਸ ਕਰਕੇ ਕਰਨਾ ਚਾਹੁੰਦਾ, ਕਿਉਂਕਿ ਸਭ ਨੇ ਇਸ ਗੱਲ ਦੇ ਵਿੱਚ ਸਾਨੂੰ ਸਪੋਰਟ ਕੀਤਾ। ਵਿਦਆਊਟ ਦੀ ਸਪੋਰਟ ਆਫ ਦੀ ਕੈਬਨਿਟ, ਮਾਈ ਕੈਬਨਿਟ ਕੁਲੀਗਸ ਔਰ ਮਾਈ MLA ਔਰ ਮਾਈ ਪੋਲੀਟੀਕਲ ਲੀਡਰਸ, ਦਿਸ ਵੁੱਡ ਹੈਵ ਨੋਟ ਬੀਨ ਪੋਸੀਬਲ। ਅਤੇ ਅਸੀਂ ਅੱਜ ਜ਼ੋਰਦਾਰ ਤਰੀਕੇ ਨਾਲ ਇਹ ਕਹਿ ਸਕਦੇ ਹਾਂ ਕਿ ਕੋਈ ਵੀ ਐਸਾ ਟੀਚਰ ਨਹੀਂ ਹੈ ਪੰਜਾਬ 'ਚ ਜਿਹਦੀ ਕੋਈ ਬਦਲੀ ਮੈਨੂਅਲ ਹੁੰਦੀ ਹੈ। 400 ਐਸੇ ਲੋਕ ਸੀ ਜਿਨ੍ਹਾਂ ਦੀ ਬਦਲੀ ਅਸੀਂ, ਉਹਨਾਂ ਨੂੰ ਕਿਸੇ ਨੂੰ ਮੈਡੀਕਲ ਦੇ ਵਿੱਚ ਕੈਂਸਰ ਦੀ ਪ੍ਰੋਬਲਮ ਸੀ, ਕਿਸੇ ਨੂੰ ਥੈਲੇਸੀਮੀਆ ਦੀ ਪ੍ਰੋਬਲਮ ਸੀ, ਉਹਨਾਂ ਨੂੰ 400 ਲੋਕਾਂ ਨੂੰ ਮੈਰਿਟ ਦੇ ਆਧਾਰ 'ਤੇ ਅਸੀਂ ਉਹਨਾਂ ਨੂੰ ਬੈਨੀਫਿਟ ਦਿੱਤਾ, ਬਟ ਲੇਕਿਨ ਉਹ ਵੀ ਅਸੀਂ ਥਰੂ ਔਨਲਾਈਨ ਪੋਰਟਲ ਦਿੱਤਾ। ਇਸ ਤੋਂ ਇਲਾਵਾ ਰੈਸ਼ਨਲਾਈਜੇਸ਼ਨ ਪੋਲਿਸੀ ਲੈ ਕੇ ਆਏ। ਪਿਛਲੇ ਸਮੇਂ 'ਚ ਕੀ ਹੁੰਦਾ ਸੀ, ਔਰ ਜਦੋਂ ਅਕਾਲੀ ਦਲ ਦੀ ਸਰਕਾਰ ਜਾ ਰਹੀ ਸੀ, ਇਹ ਗੱਲ ਮੈਂ ਜ਼ਰੂਰ ਇਸ ਕਰਕੇ ਦੱਸਣਾ ਚਾਹੁੰਦਾ, ਕਿਉਂਕਿ ਅਪਗ੍ਰੇਡੇਸ਼ਨ ਆਫ ਸਕੂਲ ਸਾਰੇ ਬੰਦਿਆਂ ਵਾਸਤੇ ਪੋਲੀਟੀਕਲੀ ਇੰਪੋਰਟੈਂਟ ਗੱਲ ਹੁੰਦੀ ਹੈ ਕਿ ਅਪਗ੍ਰੇਡੇਸ਼ਨ ਆਫ ਸਕੂਲ ਹੋਣੀ ਜ਼ਰੂਰੀ ਹੈ, ਪਰ ਲੇਕਿਨ ਅਸੀਂ ਸਕੂਲਾਂ ਨੂੰ ਅਪਗ੍ਰੇਡ ਤਾਂ ਕਰ ਸਕਦੇ ਹਾਂ ਜੇ ਅਸੀਂ ਓਨੇ ਨੰਬਰ ਆਫ ਟੀਚਰਸ ਉਸ ਸਕੂਲ 'ਚ ਐਲੋਕੇਟ ਕਰੀਏ, ਜਾਂ ਓਨੇ ਟੀਚਰਾਂ ਦੀ ਪਹਿਲਾਂ ਭਰਤੀ ਕਰੀਏ ਅਤੇ ਫਿਰ ਉਹ ਟੀਚਰਸ ਨੂੰ ਅਸੀਂ ਉੱਥੇ ਐਲੋਕੇਸ਼ਨ ਕਰੀਏ। ਔਰ ਮੈਂ ਅੱਜ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ 2017 'ਚ ਜਦੋਂ ਸਰਕਾਰ ਅਕਾਲੀ ਦਲ ਦੀ ਚਲੀ ਗਈ, ਜਾਣ ਤੋਂ ਪਹਿਲਾਂ 162 ਸਕੂਲ ਉਹਨਾਂ ਨੇ ਅਪਗ੍ਰੇਡ ਕੀਤੇ, ਕਿਉਂਕਿ ਉਹ ਇੱਕ ਕਾਗਜ਼ ਰਹਿ ਗਿਆ, ਨਾ ਤਾਂ ਉਹਦੇ ਵਾਸਤੇ ਕੋਈ ਭਰਤੀ ਹੋਈ ਸੀ। ਸੋ ਅਸੀਂ ਇੱਕ ਰੈਸ਼ਨਲਾਈਜੇਸ਼ਨ ਪੋਲਿਸੀ ਲੈ ਕੇ ਆਏ,
ਜਿਸ ਦੇ ਨਾਲ ਸਾਨੂੰ ਇਹ ਪਤਾ ਲੱਗੇ ਕਿ ਪੰਜਾਬ ਦੇ ਸਰਕਾਰੀ ਸਕੂਲਾਂ ਵਿੱਚ ਜਿਹੜੇ ਸਕੂਲ ਅੱਜ ਤੱਕ 5ਵੀਂ 8ਵੀਂ 10ਵੀਂ 12ਵੀਂ ਤੱਕ ਅਪਗ੍ਰੇਡ ਹੋ ਗਏ ਹਨ ਉੱਥੇ ਕਿੰਨੇ ਕਿੰਨੇ ਟੀਚਰਾਂ ਦੀ ਜ਼ਰੂਰਤ ਹੈ ਤਾਂ ਕਿ ਸਰਕਾਰ ਆਪਣਾ ਅੰਕੜਾ ਬਣਾ ਸਕੇ। ਔਰ ਮੈਨੂੰ ਇਹ ਦੱਸ ਕੇ ਖੁਸ਼ੀ ਹੈ, ਇਹ ਸ਼ਾਇਦ ਕਈ ਵਾਰ ਸਾਨੂੰ ਅੰਕੜੇ ਪਤਾ ਨਹੀਂ ਲੱਗਦੇ, 23,156 ਐਸੇ ਲੋਕ ਸੀ ਜਿਨ੍ਹਾਂ ਨੂੰ ਅਸੀਂ ਪਿਛਲੇ ਸਮੇਂ 'ਚ ਜਾਂ ਰੈਗੂਲਰਾਈਜ਼ ਕੀਤਾ ਜਾਂ ਉਹਨਾਂ ਦੀ ਨਵੀਂ ਭਰਤੀ ਕੀਤੀ, ਜਿਸ ਵਿੱਚ ਜਿਹੜੀ ਮੈਂ ਗੱਲ ਪਹਿਲਾਂ ਐਜੂਕੇਸ਼ਨ ਐਡਮਿਨਿਸਟ੍ਰੇਟਰ ਦੀ ਕੀਤੀ ਹੈ, ਉਹ ਅੰਕੜਾ ਵੀ ਇਹਦੇ ਵਿੱਚ ਮੌਜੂਦ ਹੈ। ਤੋ 14,000 ਇਹ 23,000 'ਚੋਂ 14,000 ਐਸੇ ਲੋਕ ਸੀ ਜਿਨ੍ਹਾਂ ਨੂੰ ਅਸੀਂ ਰੈਗੂਲਰਾਈਜ਼ ਕੀਤਾ, ਔਰ ਅੰਦਾਜ਼ਨ 10,000 ਐਸੇ ਲੋਕ ਸੀਗੇ ਜਿਨ੍ਹਾਂ ਨੂੰ ਅਸੀਂ ਨਵੀਆਂ ਨੌਕਰੀਆਂ ਵੱਖ ਵੱਖ ਕਾਡਰ ਦੇ ਵਿੱਚ, ਚਾਹੇ ਉਹ ਫਿਜ਼ੀਕਲ ਐਜੂਕੇਸ਼ਨ ਟੀਚਰ ਦੇ ਰੂਪ ਵਿੱਚ ਸੀ ਅਤੇ ਚਾਹੇ ਬਾਕੀ ਕਾਡਰ ਦੇ ਵਿੱਚ ਸੀ, ਉਹ ਅਸੀਂ ਨਿਯੁਕਤੀਆਂ ਉਰੇ ਕੀਤੀਆਂ। ਔਰ ਅੱਜ ਅਸੀਂ ਨਵੀਆਂ ਪੋਸਟਾਂ, ਚਾਹੇ ਉਹ ਮਾਸਟਰ ਕਾਡਰ ਦੀਆਂ ਅੰਦਾਜ਼ਨ 2200 ਪੋਸਟਾਂ ਅਤੇ ਚਾਹੇ ਉਹ ETT ਕਾਡਰ ਦੀਆਂ ਅੰਦਾਜ਼ਨ 1700 ਪੋਸਟਾਂ ਅਸੀਂ ਪੰਜਾਬ ਵਿੱਚ ਨਵੀਆਂ ਕੱਢੀਆਂ। ਔਰ ਸਾਡੇ ਆਉਣ ਵਾਲਾ ਜਿਹੜਾ ਫੋਕਸ ਹੈ ਅੱਜ ਪੰਜਾਬ ਵਿੱਚ, ਅਸੀਂ ਖੇਡਾਂ ਦੇ ਨੂੰ ਲੈ ਕੇ ਅਸੀਂ ਜ਼ਿਆਦਾ ਤੌਰ 'ਤੇ ਫੋਕਸ ਕਰਨਾ ਚਾਹ ਰਹੇ ਹਾਂ, ਉਹ ਇਸ ਕਰਕੇ ਖੇਡਾਂ ਨੂੰ ਲੈ ਕੇ ਕਰਨਾ ਚਾਹੁੰਦੇ ਹਾਂ ਬਿਕੋਜ਼ ਸਾਰੇ ਪੰਜਾਬ ਵਿੱਚ ਜਾਣ ਦਾ ਮੌਕਾ ਮਿਲਿਆ ਹੈ ਔਰ ਦੇਖਣ ਨੂੰ ਮਿਲਦਾ ਕਿ ਸਾਡੇ ਜਿਹੜੇ ਬੱਚੇ ਹੈ ਉਹ 4-4 ਫੁੱਟ ਦੇ ਹੈ ਭਾਵੇਂ 12ਵੀਂ 'ਚ ਪੜ੍ਹ ਰਹੇ ਹੈ, ਬਿਕੋਜ਼ ਉਹਨਾਂ ਨੂੰ ਖੇਡਣ ਵਾਸਤੇ ਪਲੇਗਰਾਊਂਡ ਦੀ ਫੈਸਿਲਿਟੀ ਵਾਸਤੇ ਕਈ ਜਗ੍ਹਾ 'ਤੇ ਸਕੂਲਾਂ 'ਚ ਪ੍ਰਬੰਧ ਨਹੀਂ ਸੀ। ਤੋ ਸਾਡਾ ਆਉਣ ਵਾਲਾ ਸਾਲ ਦਾ ਜਿਹੜਾ ਫੋਕਸ ਹੈ ਉਹ ਡਿਵੈਲਪਮੈਂਟ ਆਫ ਪਲੇਗਰਾਊਂਡ ਜਿਹਦੇ ਰਿਸਪੈਕਟਿਵ ਸਕੂਲਸ ਰਹੂਗਾ, ਕਿਉਂਕਿ ਜੇ ਬੱਚੇ ਖੇਡਾਂ ਵਿੱਚ ਹਿੱਸਾ ਲੈਣਗੇ ਵੱਡੇ ਪੈਮਾਨੇ 'ਤੇ ਤਾਂ ਉਸਦੇ ਨਾਲ ਨਾਲ ਬੱਚਿਆਂ ਦੀ ਮਾਨਸਿਕਤਾ ਵੀ ਮਜ਼ਬੂਤ ਹੁੰਦੀ ਹੈ ਔਰ ਸਿੱਖਿਆ ਦੇ ਵਿੱਚ ਵੀ ਬੱਚੇ ਚੰਗਾ ਪਰਫੋਰਮ ਕਰਨਗੇ। ਔਰ ਇਸੇ ਨਾਲ ਨਾਲ ਮੈਨੂੰ ਸਰਕਾਰ ਨੇ, ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਇਨਫਰਾਸਟ੍ਰਕਚਰ 'ਤੇ ਗੱਲ ਕਰਨ ਵਾਸਤੇ ਗੱਲ ਰੱਖੀ ਸੀ ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਪਿੰਡਾਂ ਦੇ ਵਾਸਤੇ ਪਹਿਲਾਂ ਗੱਲ ਹੋਈ, ਕਰਜ਼ਾ ਮਾਫੀ ਦੀ ਗੱਲ ਹੋਈ। ਸਰਕਾਰ ਹਮੇਸ਼ਾ ਚਿੰਤਿਤ ਰਹਿੰਦੀ ਹੈ ਕਿਸਾਨ ਦੀ ਜਦੋਂ ਗੱਲ ਆਉਂਦੀ, ਔਰ ਮੈਂ ਇਹ ਜ਼ਰੂਰ ਤੁਹਾਨੂੰ ਦੱਸਣਾ ਚਾਹੁੰਦਾ ਕਿ ਪਿਛਲੀ ਸਰਕਾਰ ਵੇਲੇ ਕੀ ਹੁੰਦਾ ਸੀ ਕਿ ਜਿਹੜੀ ਸੜਕ ਦੀ ਮਿਆਦ 6 ਸਾਲ ਹੁੰਦੀ ਸੀ ਉਹ 12-12 ਸਾਲ ਟੱਪ ਜਾਂਦੇ ਸੀ ਸੜਕ ਦੀ, ਕਦੇ ਆਪਰੇਸ਼ਨ ਵਾਸਤੇ ਪੈਸਾ ਐਲੋਕੇਟ ਨਹੀਂ ਹੁੰਦਾ ਸੀ। ਅੱਜ ਪਿਛਲੇ 2 ਸਾਲ ਦੇ ਵਿੱਚ ਮੈਨੂੰ ਖੁਸ਼ੀ ਹੈ ਦੱਸ ਕੇ ਕਿ 29,350 ਕਿਲੋਮੀਟਰ ਸੜਕ, ਚਾਹੇ ਉਹ ਮੰਡੀ ਬੋਰਡ ਦੇ ਅਧੀਨ ਆਉਂਦੀ ਸੀ ਅਤੇ ਚਾਹੇ ਉਹ ਪਬਲਿਕ ਵਰਕਸ ਡਿਪਾਰਟਮੈਂਟ ਦੇ ਅਧੀਨ ਆਉਂਦੀ ਸੀ, 29,350 ਕਿਲੋਮੀਟਰ ਸੜਕ ਸਰਕਾਰ ਨੇ ਅਪਗ੍ਰੇਡ ਕੀਤੀ ਹੈ, ਜਿਹਦਾ ਕੰਮ 30/6/2020 ਤੱਕ ਮੁਕੰਮਲ ਹੋ ਜਾਊਗਾ, ਜਿਸ ਦੇ ਉੱਪਰ 3260 ਕਰੋੜ ਰੁਪਇਆ ਪੰਜਾਬ ਦੀ ਸਰਕਾਰ ਨੇ ਖਰਚ ਕੀਤਾ ਹੈ। ਔਰ ਆਉਣ ਵਾਲੇ ਸਮੇਂ 'ਚ ਜਿਹੜੀਆਂ ਸੜਕਾਂ 2014 ਵਿੱਚ ਅਪਗ੍ਰੇਡ ਹੋਈਆਂ ਸੀ ਉਹਨਾਂ ਦਾ ਡਿਊ 2020 'ਚ ਹੁੰਦਾ ਹੈ, ਉਹਦੀ ਅੰਦਾਜ਼ਨ 6200 ਕਿਲੋਮੀਟਰ ਬਣਦੀ ਹੈ ਅਤੇ ਉਹ 6200 ਕਿਲੋਮੀਟਰ ਵਾਸਤੇ 850 ਕਰੋੜ ਦੀ ਪ੍ਰੋਵੀਜ਼ਨਿੰਗ ਸਰਕਾਰ ਨੇ ਪਹਿਲਾਂ ਤੋਂ ਕੀਤੀ ਹੈ ਤਾਂ ਕਿ ਆਉਣ ਵਾਲੇ ਸਾਲ ਕੋਈ ਵੀ ਐਸੀ ਲਿੰਕ ਰੋਡ ਜਿਹਨੂੰ ਪਿਛਲੀ ਵਾਰੀ ਅਪਗ੍ਰੇਡ ਕੀਤੇ 6 ਸਾਲ ਹੋਏ ਹੋਣ ਉਸਦੀ ਅਪਗ੍ਰੇਡੇਸ਼ਨ ਦੁਬਾਰਾ 6 ਸਾਲ ਬਾਅਦ ਡਿਊ ਹੁੰਦੀ ਹੈ ਤਾਂ ਉਸ ਵਰਕਸ ਪ੍ਰੋਗਰਾਮ ਵਿੱਚ ਪੈ ਸਕੇ। ਔਰ ਇਸ ਦੇ ਨਾਲ ਨਾਲ ਸਪੈਸ਼ਲ ਜਿਹੜੀਆਂ ਪਲੈਨਡ ਰੋਡਸ ਹੈ ਉਹਦੇ ਵਾਸਤੇ 22,000 ਕਿਲੋਮੀਟਰ ਰੋਡ ਦਾ ਪ੍ਰੋਜੈਕਟ ਅਸੀਂ ਸ਼ੁਰੂ ਕਰ ਰਹੇ ਹਾਂ ਅਤੇ 1200 ਕਰੋੜ ਰੁਪਇਆ ਉਸਦੇ ਵਾਸਤੇ ਖਰਚ ਕੀਤਾ ਗਿਆ ਹੈ। ਬਹੁਤ ਸਾਰਾ ਜਿਹੜਾ ਵਕਤ ਹੁੰਦਾ ਹੈ ਲੋਕਾਂ ਦਾ ਰੇਲਵੇ ਕਰੋਸਿੰਗ ਦੇ ਵਿੱਚ ਖਤਮ ਹੋ ਜਾਂਦਾ ਸੀ ਅਤੇ ਰੇਲਵੇ ਕਰੋਸਿੰਗ 'ਤੇ ਖੜ੍ਹ ਕੇ ਬਹੁਤ ਸਾਰਾ ਵਕਤ ਜਾਇਆ ਹੋ ਜਾਂਦਾ ਸੀ। ਔਰ ਅੱਜ ਦੀ ਡੇਟ ਦੇ ਵਿੱਚ ਟਾਈਮ ਇਜ਼ ਅ ਵੈਰੀ ਇੰਪੋਰਟੈਂਟ ਫੈਕਟਰ ਇਨ ਈਚ ਵਨਸ ਲਾਈਫ ਅਤੇ ਆਪਾਂ ਸਾਰੇ ਚਾਹੁੰਦੇ ਹਾਂ ਕਿ ਹਰ ਜਗ੍ਹਾ ਦੇ ਉੱਪਰੋਂ ਇਹ ਸਾਰੇ ਬੋਟਲਨੈਕਸ ਦੂਰ ਹੋਣ ਅਤੇ ਮੈਨੂੰ ਇਹ ਦੱਸ ਕੇ ਖੁਸ਼ੀ ਹੈ ਕਿ ਅਸੀਂ 39 ROBs ਦੇ ਉੱਪਰ ਸਾਡੇ ਪੰਜਾਬ 'ਚ ਅੰਦਾਜ਼ਨ 90 ਐਸੇ ਬੋਟਲਨੈਕਸ ਹੈ ਜਿਹਦੇ ਵਿੱਚ ਅਪਰੋਕਸੀਮੇਟਲੀ 40 ਬੋਟਲਨੈਕਸ ਐਸੇ ਸੀ ਜਿੱਥੇ ਕੋਈ ਇੰਕਰੋਚਮੈਂਟ ਦੀ ਪ੍ਰੋਬਲਮ ਨਹੀਂ ਸੀ, ਜਿੱਥੇ ਕੋਈ ਲੈਂਡ ਐਕੁਜੀਸ਼ਨ ਦਾ ਕੋਈ ਪ੍ਰੋਬਲਮ ਨਹੀਂ ਸੀ। ਉਸ 'ਚੋਂ ਅਸੀਂ 39 ROBs ਨੂੰ ਆਡੈਂਟੀਫਾਈ ਕੀਤਾ ਜਿਸ ਦੇ ਉੱਪਰ 21 ROBs ਦੇ ਉੱਪਰ ਕੰਮ ਚੱਲ ਗਿਆ ਐਟ ਦੀ ਕੋਸਟ ਆਫ 433 ਕਰੋੜ, ਤਾਂ ਕਿ ਅਸੀਂ ਲੋਕਾਂ ਨੂੰ ਇਹ ਸਹੂਲਤ ਦੇ ਸਕੀਏ ਕਿ ਜਿਹੜਾ ਉਹਨਾਂ ਨੂੰ ਫਾਟਕਾਂ ਦੇ ਉੱਪਰ ਖੜ੍ਹੇ ਰਹਿਣਾ ਪੈਂਦਾ ਸੀ। ਔਰ ਇਸ ਦੇ ਨਾਲ ਨਾਲ ਸੜਕਾਂ ਦੀ ਕਈ ਵਾਰ ਗੱਲ ਆਉਂਦੀ ਹੈ ਕਿ ਸੜਕ ਜਲਦੀ ਟੁੱਟ ਗਈ ਅਤੇ ਇਸ ਕਰਕੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਅਸੀਂ ਸਾਰੀ ਕੈਬਨਿਟ ਦੇ ਵਿੱਚ ਫੈਸਲਾ ਕੀਤਾ ਕਿ ਵੱਖ ਵੱਖ ਟਰੱਸਟ ਦੇ ਹਿਸਾਬ ਨਾਲ ਜਿੰਨੀ ਟੈਂਡਰਿੰਗ ਪ੍ਰੋਸੈਸ ਹੁਣ ਚੱਲ ਰਿਹਾ ਉਸ ਨੂੰ ਅਸੀਂ ਸੜਕਾਂ ਨੂੰ 3 ਸਾਲ ਤੋਂ ਲੈ ਕੇ 5 ਸਾਲ ਦੀ ਐਨੂਅਲ ਮੇਨਟੇਨੈਂਸ ਕੰਟਰੈਕਟ ਅਸੀਂ ਬੰਦੇ ਦੇ ਟੈਂਡਰ ਦੇ ਵਿੱਚ ਬਿਲਡ ਕੀਤਾ। ਸੋ ਜਿਹੜਾ ਇਨਸਾਨ ਵੀ ਇਹ ਸੜਕ ਨੂੰ ਅਪਗ੍ਰੇਡ ਕਰੂਗਾ ਵੈਨ ਇਟ ਕਮਸ ਟੂ ਪਲੈਨ ਰੋਡ, ਉਹਦੇ ਵਿੱਚ ਅਸੀਂ 3 ਸਾਲ ਤੋਂ ਲੈ ਕੇ 5 ਸਾਲ ਦਾ ਵੱਖ ਵੱਖ ਟਰੱਸਟ ਦੇ ਹਿਸਾਬ ਨਾਲ ਅਸੀਂ ਟੈਂਡਰ ਡਾਕੂਮੈਂਟ ਦੇ ਵਿੱਚ ਇਹਨੂੰ ਮੈਂਡੇਟਰੀ ਬਣਾਇਆ ਕਿ ਐਵਰੀਬਡੀ ਵਿਲ ਬੀ ਰਿਸਪੋਂਸੀਬਲ ਟੂ ਮੇਨਟੇਨ ਦੋਜ ਰੋਡਸ ਅਪ ਟੂ 5 ਈਅਰਸ। ਸੋ ਇਹ ਇੱਕ ਬੜਾ ਇੰਪੋਰਟੈਂਟ ਹੈ ਤਾਂ ਕਿ ਅਸੀਂ ਕੁਆਲਿਟੀ ਦੇ ਉੱਪਰ ਗੱਲ ਕਰ ਸਕੀਏ। ਡੈਲੀ ਕਟਰਾ ਹਾਈਵੇ ਦੀ ਗੱਲ ਹੋਈ ਹੈ, ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਬਹੁਤ ਜ਼ੋਰਦਾਰ ਤਰੀਕੇ ਨਾਲ
ਭਾਰਤ ਸਰਕਾਰ ਨਾਲ ਗੱਲ ਕਰਕੇ ਇਸ ਨੂੰ ਮਨਜ਼ੂਰੀ ਵਾਲੇ ਪਾਸੇ ਭੇਜਿਆ। ਅਲਾਈਨਮੈਂਟ ਇਹਦੀ ਫਾਈਨਲ ਹੋ ਚੁੱਕੀ ਹੈ ਔਰ ਆਉਣ ਵਾਲੇ ਸਮੇਂ 'ਚ ਇਹ ਹਾਈਵੇ ਬਣੂਗਾ ਔਰ ਅਪਰੋਕਸੀਮੇਟਲੀ 300 ਕਿਲੋਮੀਟਰ ਜਿਹੜਾ ਇਹ ਹਾਈਵੇ ਦਾ ਹਿੱਸਾ ਹੈ ਇਹ ਪੰਜਾਬ 'ਚੋਂ ਕ੍ਰੋਸ ਕਰ ਰਿਹਾ। ਸੋ ਬਿਗੈਸਟ ਬੈਨੀਫਿਸ਼ਰੀ ਔਫ ਦਿਸ ਹਾਈਵੇ ਵਿਲ ਬੀ ਦੀ ਪੰਜਾਬ ਪੀਪਲ ਔਫ ਪੰਜਾਬ। ਅਤੇ ਮੈਂ ਹੁਣ ਥੋੜ੍ਹਾ ਜਿਹਾ ਰੇਲ ਲਿੰਕਸ ਬਾਰੇ ਮੈਨੂੰ ਕਿਹਾ ਗਿਆ ਸੀ ਕਹਿਣ ਵਾਸਤੇ, ਚਾਹੇ ਪੱਟੀ ਮੱਖੂ ਲਿੰਕ ਰੇਲ ਲਿੰਕ ਹੈ ਅਤੇ ਚਾਹੇ ਕਾਦੀਆਂ ਤੋਂ ਲੈ ਕੇ ਬਿਆਸ ਰੇਲ ਲਿੰਕ ਹੈ, ਗਵਰਨਮੈਂਟ ਆਫ ਇੰਡੀਆ ਨਾਲ ਇਸ ਪ੍ਰੋਜੈਕਟਸ ਨੂੰ ਪੰਜਾਬ ਸਰਕਾਰ ਨੇ ਚੱਕਿਆ ਔਰ ਜੋ ਜੋ ਕਮਿਟਮੈਂਟ ਗਵਰਨਮੈਂਟ ਆਫ ਇੰਡੀਆ ਪੰਜਾਬ ਸਰਕਾਰ ਤੋਂ ਚਾਹੁੰਦੀ ਹੈ ਉਹ ਅਸੀਂ ਆਪਣੇ ਵੱਲੋਂ ਲਿਖ ਕੇ ਭੇਜ ਚੁੱਕੇ ਹਾਂ। ਬਿਕੋਜ਼ ਦੇਰ ਇਜ਼ ਆਲਵੇਜ਼ ਕੰਟਰੀਬਿਊਸ਼ਨ ਆਫ ਸ਼ੇਅਰ ਆਫ ਦਾ ਸਟੇਟ ਗਵਰਨਮੈਂਟ ਵੈਨ ਐਵਰ ਦੀ ਲੈਂਡ ਐਕਵੀਜੀਸ਼ਨ ਹੈਸ ਇਜ਼ ਇਨਵੋਲਵਡ। ਤੋਂ ਆਥੇ ਪੰਜਾਬ ਸਰਕਾਰ ਵੱਲੋਂ ਇਹ ਗੱਲ ਭਾਰਤ ਸਰਕਾਰ ਨੂੰ ਰੇਲ ਵਿਭਾਗ ਨੂੰ ਲਿਖ ਕੇ ਦਿੱਤੀ ਗਈ ਹੈ ਔਰ ਇਸ ਦੇ ਤੋਂ ਇਲਾਵਾ ਹਲਵਾੜਾ ਏਅਰਪੋਰਟ ਜਿਹੜਾ ਕਿ ਇੱਕ ਨਵਾਂ ਇੰਟਰਨੈਸ਼ਨਲ ਏਅਰਪੋਰਟ ਬਣਨ ਜਾ ਰਿਹਾ ਏਅਰਪੋਰਟ ਅਥਾਰਟੀ ਆਫ ਇੰਡੀਆ ਦੇ ਸਹਿਯੋਗ ਨਾਲ, ਉਸ ਨੂੰ ਵੀ ਪੰਜਾਬ ਸਰਕਾਰ ਕਰ ਰਹੀ ਹੈ ਔਰ ਮੈਂ ਜ਼ਰੂਰ ਕਹਿਣਾ ਚਾਹੁੰਦਾ ਸਰਕਾਰੀਆ ਸਾਹਿਬ ਦੀ ਐਫਰਟ ਨਾਲ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਵਾਰ ਵਾਰ ਪਿਛਲੇ 2 ਸਾਲ ਦੇ ਵਿੱਚ ਸ਼ਾਹਪੁਰ ਕੰਡੀ ਪ੍ਰੋਜੈਕਟ ਨੂੰ ਚਲਾਉਣ ਵਾਸਤੇ ਮਿਹਨਤ ਕਰਨ ਵਾਸਤੇ ਉਸ ਦੇ ਉੱਪਰ ਕੰਮ ਕਰਨ ਵਾਸਤੇ ਬੜੀ ਮਿਹਨਤ ਕੀਤੀ ਔਰ ਅੱਜ ਮੈਨੂੰ ਖੁਸ਼ੀ ਹੈ ਕਿ ਸਾਡੀ ਪੂਰੀ ਕੋਸ਼ਿਸ਼ ਹੈ ਕਿ 2022 ਤੱਕ ਇਹ ਪ੍ਰੋਜੈਕਟ ਬਿਜਲੀ ਬਣਾਉਣ ਲੱਗ ਜੂਗਾ। ਔਰ ਸਭ ਤੋਂ ਅਹਿਮ ਗੱਲ ਇਹਦੇ 'ਚ ਇਹ ਹੈ ਕਿ ਜਿਹੜਾ ਪਹਿਲਾਂ ਸਟੇਟ ਦਾ ਸ਼ੇਅਰ 14% 40% ਹੁੰਦਾ ਸੀ, ਅੱਜ ਉਹ ਮਾਨਯੋਗ ਮੁੱਖ ਮੰਤਰੀ ਸਾਹਿਬ ਅਤੇ ਸਾਡੇ ਵਜ਼ੀਰ ਸਾਹਿਬ ਦੀ ਮਿਹਨਤ ਸਦਕਾ ਅੱਜ ਉਹ ਸਟੇਟ ਦਾ ਸ਼ੇਅਰ 40 ਤੋਂ ਘੱਟ ਕੇ ਭਾਰਤ ਸਰਕਾਰ ਨੇ 14% 'ਤੇ ਕੀਤਾ ਹੈ ਤਾਂ ਕਿ ਇਹ ਪ੍ਰੋਜੈਕਟ ਚੱਲ ਸਕੇ ਔਰ ਇਹ ਪ੍ਰੋਜੈਕਟ ਪੰਜਾਬ ਨੂੰ ਬਿਜਲੀ ਦੇ ਸਕੇ। ਔਰ ਇਸ ਤੋਂ ਇਲਾਵਾ ਜਿਹੜਾ ਕੰਢੀ ਏਰੀਏ ਦੀ ਗੱਲ ਹੈ ਜਾਂ ਬਾਰਡਰ ਏਰੀਆ ਡਿਵੈਲਪਮੈਂਟ ਬੋਰਡ ਦੀ ਗੱਲ ਹੈ, ਇਹ ਸਾਰੇ ਇਲਾਕਿਆਂ ਨੂੰ ਮਜ਼ਬੂਤੀ ਨਾਲ ਅਸੀਂ ਅਪਗ੍ਰੇਡ ਕਰ ਸਕੀਏ, ਉਸ ਦੇ ਵਾਸਤੇ ਵੀ ਸਰਕਾਰ ਨੇ 100 ਕਰੋੜ ਰੁਪਇਆ ਆਪਣੇ ਕੋਲੋਂ ਇਸ ਬਜਟ ਦੇ ਵਿੱਚ ਪ੍ਰਵਾਨ ਕੀਤਾ ਔਰ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਆਉਣ ਵਾਲੇ ਸਮੇਂ 'ਚ ਸਾਰੇ ਇਲਾਕੇ ਫੱਲਣਗੇ ਔਰ ਪੰਜਾਬ ਦਾ ਜੋ ਵਾਅਦਾ ਕਾਂਗਰਸ ਪਾਰਟੀ ਨੇ 2017 ਵਿੱਚ ਆਪਣੇ ਚੋਣ ਮੈਨੀਫੈਸਟੋ ਦੇ ਰਾਹੀਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਉਸ ਵੇਲੇ ਲੋਕਾਂ ਵਿੱਚ ਰੱਖਿਆ ਸੀ, ਉਹਨੂੰ ਆਉਣ ਵਾਲੇ ਸਾਲ ਦੇ ਵਿੱਚ ਅਸੀਂ ਟਰੈਕ 'ਤੇ ਪਾਵਾਂਗੇ ਤਾਂ ਕਿ ਜਿਹੜੀਆਂ ਗੱਲਾਂ ਜਿਸ ਤਰ੍ਹਾਂ ਮੰਤਰੀ ਜੀ ਨੇ ਕਿਹਾ ਕਿ ਜਿਹੜੀਆਂ ਗੱਲਾਂ ਰਹਿ ਗਈਆਂ, ਵੀ ਆਰ ਆਂਸਰੇਬਲ ਟੂ ਦਾ ਸਟੇਟ ਟੂ ਦਾ ਪੀਪਲ ਆਫ ਦਾ ਸਟੇਟ ਫੋਰ 5 ਈਅਰਸ ਐਂਡ ਵੀ ਵਿਲ ਬੀ ਰੈਡੀ ਟੂ ਆਂਸਰ ਦੈਮ ਆਫਟਰ 1 ਈਅਰ ਵਾਟ ਐਵਰ ਇਜ਼ ਲੈਫਟ। ਸੋ ਮੈਂ ਇੰਨਾ ਕੁਛ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਜੈ ਹਿੰਦ। ਬਹੁਤ ਬਹੁਤ ਧੰਨਵਾਦ ਸਰ। ਹੁਣ ਮੈਂ ਤਕਨੀਕੀ ਸਿੱਖਿਆ ਅਤੇ ਉਦਯੋਗਿਕ ਸਿਖਲਾਈ, ਰੁਜ਼ਗਾਰ ਉਤਪੱਤੀ